ਦੋਸਤੋ ਸਾਰਿਆਂ ਨੂੰ ਜੀ ਆਇਆਂ ਨੂੰ ਸੁਖਜੀਵਨ ਸਿਫਰੋ ਵਿਖੇ ਤੇ ਅੱਜ ਆਪਾਂ ਹੈਗੇ ਆ ਜੀ ਲੁਧਿਆਣੇ ਤੇ ਇੱਧਰ ਵੀਰ ਖਾਣਾ ਖਵਾ ਰਹੇ ਨੇ ਜੀ। ਇੱਧਰ ਦੇਖੋ ਜੀ ਲਾਈਨਾਂ ਲੱਗੀਆਂ ਗੱਡੀਆਂ ਦੀਆਂ ਵੀ ਤੇ ਵੀਰ ਪੈਕ ਕਰੀ ਜਾਂਦੇ ਆ। ਦੇਖੋ ਜੀ ਰਾਜਮਾਂਹ ਦੀ ਖੁਸ਼ਬੂ ਦੀ ਕੀ ਬਾਤ ਹੈ ਔਰ ਪਿਆਜ਼ ਆਉਣਗੇ ਤੇ ਲੱਗੀ ਹੈ ਜੀ ਇਹ ਚਟਨੀ ਜੀ। ਮੇਰੀ ਮੰਮਾ ਬਣਾਉਂਦੇ ਨਾਲ। ਠੀਕ ਹੈ ਜੀ, ਅਸੀਂ ਦੋਨੋਂ ਰਲ ਕੇ ਕਰਦੇ ਹਾਂ ਜਿੰਨਾ ਵੀ ਤਿਆਰ ਹੁੰਦਾ। ਤੁਸੀਂ ਔਰ ਤੁਹਾਡੇ ਮਦਰ ਬਣਾਉਂਦੇ ਆ? ਠੀਕ ਹੈ ਜੀ, ਤੁਸੀਂ ਇੱਥੇ ਲਿਆ ਕੇ ਸਰਵ ਕਰਦੇ ਹੋ ਜੀ, ਬਹੁਤ ਹੀ ਵਧੀਆ। ਰਿਸਪੌਂਸ ਠੀਕ ਹੈ ਜੀ, ਆਪਣੇ ਪੰਜਾਬੀਆਂ ਦਾ ਪਿਆਰ ਮਿਲਦਾ ਪਿਆ ਪੂਰਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਦੇਖੋ ਰਿਸਪੌਂਸ ਬਹੁਤ ਵਧੀਆ। ਮੈਂ ਪਹਿਲਾਂ ਆ ਕੇ ਦੇਖਿਆ ਸੀ, ਪੈਕਿੰਗ ਪਹਿਲਾਂ ਜਾ ਰਹੀ ਸੀ, ਹੁਣ ਇੱਧਰ ਸਾਰੇ ਆ ਰਹੇ ਆ। ਇੱਧਰ ਵਧੀਆ ਫੀਲ ਹੁੰਦਾ ਜੀ, ਬਹੁਤ ਵਧੀਆ ਫੀਲ, ਸੈਟੀਸਫੈਕਸ਼ਨ ਹੈ ਜੀ, ਬਹੁਤ ਸੈਟੀਸਫੈਕਸ਼ਨ ਹੈ ਜੀ। ਜੋ ਅਸੀਂ ਕਰਨਾ ਚਾਹੁੰਦੇ ਆ ਉਹ ਅਸੀਂ ਕਰ ਸਕਦੇ ਆ। ਬਿਲਕੁਲ ਜੀ, ਬਿਲਕੁਲ, ਕੀ ਬਾਤ ਹੈ। ਭਾਜੀ ਥਾਲੀ ਕਿੰਨੇ ਦੀ ਹੈ ਜੀ ਦੋ ਸਬਜ਼ੀਆਂ ਦੇ ਨਾਲ? ਮੇਰਾ ਨਾਮ ਹੈ ਹਰਨੂਰ ਸਿੰਘ। ਠੀਕ ਹੈ ਜੀ, ਮੈਂ PAU ਦਾ ਸਟੂਡੈਂਟ ਆ। ਠੀਕ ਹੈ ਜੀ, ਅਸੀਂ 15-20 ਜਾਣੇ ਇੱਥੇ ਰੋਜ਼ ਆਉਣੇ ਆ। ਅੱਛਾ, ਤੁਸੀਂ ਡੇਲੀ ਆਉਂਦੇ ਹੋ? ਅਸੀਂ ਡੇਲੀ ਆਉਣੇ ਆ, ਚੀਜ਼ ਦਾ ਬਣਾਇਆ ਹੋਇਆ ਖਾਣਾ। ਜੀ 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 ਜੀ, ਇੰਨਾ ਕੁ ਚੰਗਾ ਲੱਗਦਾ। ਠੀਕ ਹੈ ਜੀ, ਵੀ ਬੰਦਾ ਸੋਚ ਵੀ ਨਹੀਂ ਸਕਦਾ। ਜੀ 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 ਜੀ, ਕਹਿੰਦੇ ਹੁੰਦੇ ਆ ਜਾਂ ਰਾਹ ਪੈ ਜਾਣੀ ਜਾਂ ਵਾਹ ਪੈ ਜਾਣੀ। ਕੀ ਬਾਤ ਹੈ ਜੀ, ਬਿਲਕੁਲ, ਅਸੀਂ ਵਾਹ ਪੈ ਕੇ ਜਾਣੇ ਆ। ਤੁਸੀਂ ਵਾਹ ਪੈ ਕੇ ਜਾਣੇ ਆ ਵੀ ਇਹ ਰਾਹ ਬਹੁਤ ਵਧੀਆ ਹੈ। ਬਿਲਕੁਲ ਜੀ, ਬਸ ਆਏ ਆ ਵੀ ਹੁਣ ਹਟਿਆ ਨਹੀਂ ਜਾਣਾ ਇੱਥੋਂ। ਠੀਕ ਹੈ ਜੀ, ਠੀਕ ਜੀ, ਆਉਂਦੇ ਰਹਾਂਗੇ, ਬਾਰ ਬਾਰ ਆਉਂਦੇ ਰਹਾਂਗੇ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਓਮਕਾਰ ਭਾਜੀ, ਪਹਿਲਾਂ ਸਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ ਗੱਲਬਾਤ ਕਰਨ ਦੇ ਲਈ। ਥੈਂਕ ਯੂ ਜੀ। ਜੀ ਜੀ ਜੀ, ਤੇ ਕੀ ਲਾ ਰਹੇ ਭਾਜੀ? ਭਾਜੀ ਇਸ ਟਾਈਮ ਵੈਜ ਥਾਲੀ ਲਾ ਰਹੇ। ਵੈਜ ਥਾਲੀ ਲੱਗ ਰਹੀ ਹੈ ਜੀ, ਇੱਧਰ ਆ ਗਈ ਹੈ ਜੀ। ਵੈਜ ਥਾਲੀ ਦੇ ਵਿੱਚ ਸਬਜ਼ੀ, ਦਾਲ ਤੇ ਰੋਟੀ ਜੀ, ਕੀ ਬਾਤ ਹੈ। ਤੇ ਥਾਲੀ 'ਚ ਕਿੰਨੀ ਇੱਕ ਦਾਲ ਸਬਜ਼ੀ ਹੁੰਦੀ ਜੀ? ਭਾਜੀ ਇੱਕ ਸਬਜ਼ੀ ਹੁੰਦੀ ਹੈ, ਇੱਕ ਦਾਲ ਹੁੰਦੀ ਹੈ। ਠੀਕ ਹੈ ਜੀ, ਠੀਕ ਹੈ ਜੀ, ਕੀ ਬਾਤ ਹੈ। ਔਰ ਇੱਧਰ ਦੇਖੋ ਵਰਤਾਈ ਜਾਂਦੇ ਭਾਜੀ। ਤੇ ਓਮਕਾਰ ਭਾਜੀ ਕਿੰਨੀ ਦੇਰ ਹੋ ਗਈ ਸ਼ੁਰੂ ਕੀਤਾ ਕੰਮ ਜੀ? ਭਾਜੀ 3 ਮਹੀਨੇ ਹੋ ਗਏ। 3 ਮਹੀਨੇ ਹੋ ਗਏ। ਠੀਕ ਹੈ ਜੀ। ਤੇ ਵੀਰ ਜੀ, ਫਿਰ ਇਸ ਕੰਮ ਤੋਂ ਆਉਣ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ? ਮੈਂ ਪਹਿਲਾਂ ਜੌਬ ਕਰਦਾ ਸੀ ਭਾਈ, ਗਿੱਲ ਰੋਡ ਤੇ। ਤੁਸੀਂ ਜੌਬ ਕਰਦੇ ਸੀਗੇ? ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਤੇ ਕਿੰਨੀ ਦੇਰ ਕੀਤੀ ਜੌਬ? ਮੈਨੂੰ ਹੋ ਗਏ 5 ਸਾਲ ਕਰਦੇ। 5 ਸਾਲ ਕੀਤੇ? ਹਾਂਜੀ ਹਾਂਜੀ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਹੁਣ ਖਾਣੇ ਦੇ ਕੰਮ 'ਚ ਆ ਗਏ? ਹੁਣ ਜੇ ਆਪਣਾ ਇਹ ਕੰਮ ਸ਼ੁਰੂ ਕੀਤਾ ਆਪਣਾ ਜਿਹੜਾ। ਠੀਕ ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਸਾਨੂੰ ਖਾਣਾ ਦਿਖਾਇਓ ਪਹਿਲਾਂ, ਕੀ ਹੈਗਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ, ਜ਼ਰੂਰ। ਜੀ ਜੀ ਜੀ, ਆਪਣੇ ਕੋਲ ਰਾਈਸ ਹੁੰਦੇ ਜੀ। ਇੱਧਰ ਹੈਗੇ ਆ ਜੀ ਰਾਈਸ, ਕੀ ਬਾਤ ਹੈ। ਬਾਸਮਤੀ ਹੋਣਗੇ ਜੀ? ਹਾਂਜੀ ਹਾਂਜੀ, ਬਾਸਮਤੀ ਰਾਈਸ। ਔਰ ਕੀ ਬਾਤ ਹੈ ਜੀ, ਆਪਣੇ ਰਾਜਮਾ ਜਾਂਦੇ ਜੀ। ਇੱਧਰ ਹੈਗੇ ਆ ਜੀ ਰਾਜਮਾ, ਕੀ ਬਾਤ ਹੈ। ਇਹ ਫਿਰ ਚਿਤਰਾ ਹੋਣਗੇ ਜੀ? ਹਾਂਜੀ। ਉਸ ਤੋਂ ਬਾਅਦ ਹੈਗੇ ਜੀ ਫਿਰ ਆਪਣੀ ਕੜੀ ਪਕੌੜੇ ਵਾਲੀ, ਕੜੀ ਪਕੌੜਿਆਂ ਵਾਲੀ ਪੰਜਾਬੀ ਕੜੀ ਜੀ। ਪਕੌੜੇ ਕਦੇ ਕਦੇ ਹੋਣਗੇ ਜੀ? ਪਿਆਜ਼ ਤੇ ਬੇਸਣ ਦੇ ਹੁੰਦੇ। ਪਿਆਜ਼ ਤੇ ਬੇਸਣ ਦੇ ਪਕੌੜੇ ਹੈਗੇ ਆ ਜੀ। ਚਪਾਤੀ ਹੁੰਦੀ ਜੀ ਇੱਧਰ, ਪ੍ਰਸ਼ਾਦੇ ਹੈਗੇ ਆ। ਰੋਟੀ ਹੈਗੀ ਹੈ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਔਰ ਇੱਧਰ ਆ ਦੇਖੋ ਜੀ ਵਰਤਾਈ ਜਾਂਦੇ ਭਾਜੀ, ਕੀ ਬਾਤ ਹੈ ਜੀ। ਫਿਰ ਉਸ ਤੋਂ ਬਾਅਦ ਆਪਣੀ ਦਾਲ ਆ ਜਾਂਦੀ ਹੈ ਜੀ, ਕਦੀ ਦਾਲ ਕਦੀ ਮਾਂਹ ਛੋਲੇ ਤੇ ਛੋਲਿਆਂ ਦੀ ਦਾਲ। ਇੱਧਰ ਆ ਗਈ ਹੈ ਜੀ ਦਾਲ। ਅੱਜ ਕਦੀ ਦਾਲ ਹੈ ਜੀ? ਅੱਜ ਕਾਲੇ ਮਾਂਹ ਦੀ ਦਾਲ ਹੈ ਜੀ, ਬਲੈਕ। ਠੀਕ ਹੈ ਜੀ, ਤੇ ਇਹ ਦਾਲ ਰੋਜ਼ ਹੀ ਹੁੰਦੀ ਹੈ ਜੀ? ਹਾਂਜੀ, ਦਾਲ ਹੁੰਦੀ ਹੈ, ਇੱਕ ਦਿਨ ਛੋਲੇ ਹੁੰਦੇ ਜੀ ਚਿੱਟੇ। ਠੀਕ ਹੈ ਜੀ, ਆਲੂ ਗੋਭੀ ਹੈਗੀ ਹੈ ਜੀ ਸਬਜ਼ੀ ਕਰਕੇ ਬਣਾਈ ਹੋਈ, ਆਲੂ ਗੋਭੀ ਨਾਲ ਸ਼ਿਮਲਾ ਮਿਕਸ ਤੇ ਨਾਲ ਹੋਰ ਕੀ ਹੈ ਜੀ? ਬੀਨਸ ਹੈਗੇ ਜੀ। ਬੀਨਸ ਹੈਗੇ ਜੀ, ਕੀ ਬਾਤ ਹੈ ਜੀ, ਬਹੁਤ ਹੀ ਵਧੀਆ ਖਾਣਾ ਆ, ਬਿਲਕੁਲ ਪੰਜਾਬੀ ਖਾਣਾ। ਔਰ ਸੈਟਅਪ ਵੀ ਵਧੀਆ ਇਹਨਾਂ ਨੇ, ਸਾਫ ਸੁਥਰਾ ਰੱਖਿਆ। ਤੇ ਆ ਲਗਾਤਾਰ ਪਲੇਟਾਂ ਲੱਗ ਰਹੀਆਂ ਓਮਕਾਰ ਭਾਜੀ ਦੇ ਫੂਡ ਪੁਆਇੰਟ ਤੇ। ਇਹ ਭਾਜੀ ਸਾਰੀਆਂ ਫੁੱਲ ਪਲੇਟ ਹੈ ਜੀ? ਹਾਂਜੀ, ਇਹ ਫੁੱਲ ਪਲੇਟ। ਠੀਕ ਹੈ ਜੀ, ਫੁੱਲ ਪਲੇਟ ਕਿੰਨੇ ਦੀ ਹੈ ਜੀ? 70 ਦੀ। 70 ਰੁਪਏ ਦੀ ਫੁੱਲ ਪਲੇਟ ਹੈ, ਤੇ ਹਾਫ ਪਲੇਟ ਕਿੰਨੇ ਦੀ ਹੋਊਗੀ? ਹਾਫ 50 ਦੀ ਜੀ। 50 ਰੁਪਏ ਦੀ ਹਾਫ ਪਲੇਟ ਹੈ। ਔਰ ਇੱਧਰ ਦੇਖੋ ਜੀ ਰਾਜਮਾਂਹ ਦੀ ਖੁਸ਼ਬੂ ਦੀ ਕੀ ਬਾਤ ਹੈ, ਔਰ ਪਿਆਜ਼ ਆਉਣਗੇ ਤੇ ਲੱਗੀ ਹੈ ਜੀ ਇਹ ਚਟਨੀ ਜੀ। ਠੀਕ ਹੈ ਜੀ, ਇਹ ਕਾਹਦੀ ਹੋਊਗੀ ਚਟਨੀ ਭਾਜੀ? ਪੁਦੀਨੇ ਦੀ ਹੁੰਦੀ ਹੈ ਜੀ। ਪੁਦੀਨੇ ਦੀ ਚਟਨੀ। ਔਰ ਆ ਦੇਖੋ ਜੀ ਲੰਚ ਦਾ ਟਾਈਮ ਹੋ ਗਿਆ ਤੇ ਰਸ਼ ਰੌਣਕ ਲੱਗਣੀ ਸ਼ੁਰੂ ਹੋ ਗਈ ਹੈ ਜੀ, ਕੀ ਬਾਤ ਹੈ। ਓਮਕਾਰ ਭਾਜੀ ਘਰੋਂ ਬਣਾ ਕੇ ਲਿਆਉਂਦੇ ਖਾਣਾ, ਇਹਨਾਂ ਦੇ ਮਾਤਾ ਜੀ ਬਣਾਉਂਦੇ ਨੇ ਤੇ ਪਸੰਦ ਇੰਨਾ ਕੀਤਾ ਜਾ ਰਿਹਾ ਕਿ ਲਗਾਤਾਰ ਜਿਹੜਾ ਰਸ਼ ਪਈ ਜਾਂਦਾ ਜੀ, ਰੌਣਕ ਲੱਗੀ ਜਾਂਦੀ ਹੈ।
ਤੇ ਇੱਧਰ ਆ ਗਏ ਜੀ ਕੜੀ ਦੀ ਪਲੇਟ, ਕੜੀ ਪਕੌੜਾ, ਕਿਆ ਬਾਤ ਹੈ, ਪੰਜਾਬੀਆਂ ਦਾ ਕੜੀ ਪਕੌੜਾ ਹੈ ਜੀ। ਤੇ ਇਹ ਵੀ ਭਾਜੀ ਸੇਮ ਰੇਟ ਹੈ ਜੀ? ਸੇਮ ਰੇਟ ਹੈ, ਸੇਮ ਰੇਟ ਹੈਗੇ। ਔਰ ਜਿਹੜਾ ਵੀ ਢੱਕਣ ਚੱਕਦੇ ਭਾਜੀ ਖੁਸ਼ਬੂ ਜੀ, ਕਿਆ ਬਾਤ ਹੈ। ਤੇ ਸਾਰੇ ਮਸਾਲੇ, ਖੜੇ ਮਸਾਲੇ ਸਾਰੇ ਹੈਗੇ ਜੀ, ਹਾਂਜੀ, ਕਿਆ ਹੀ ਬਾਤ ਹੈ। ਬਾਕੀ ਹੁਣ ਆਪਣਾ ਕੰਮ ਸ਼ੁਰੂ ਕਰ ਲਿਆ। ਠੀਕ ਹੈ ਜੀ, ਠੀਕ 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 ਹੈ ਜੀ, ਕਿਆ ਬਾਤ ਹੈ। ਤੇ ਇਹ ਸਾਰਾ ਖਾਣਾ ਤੁਸੀਂ ਖੁਦ ਬਣਾਉਂਦੇ ਹੋ ਜਾਂ ਕਿਦਾਂ ਜੀ? ਮੈਂ, ਮੇਰੀ ਮੰਮਾ ਬਣਾਉਂਦੇ ਨਾਲ। ਠੀਕ ਹੈ ਜੀ, ਅਸੀਂ ਦੋਨੋਂ ਰਲ ਕੇ ਕਰਦੇ ਹਾਂ ਜਿੰਨਾ ਵੀ ਫੂਡ ਤਿਆਰ ਹੁੰਦਾ। ਤੁਸੀਂ ਔਰ ਤੁਹਾਡੇ ਮਦਰ ਬਣਾਉਂਦੇ ਆ? ਠੀਕ ਹੈ ਜੀ, ਤੁਸੀਂ ਇੱਥੇ ਲਿਆ ਕੇ ਸਰਵ ਕਰਦੇ ਹੋ ਜੀ, ਬਹੁਤ ਹੀ ਵਧੀਆ। ਤੇ ਫਿਰ ਹੁਣ ਜਿਵੇਂ ਤੁਸੀਂ ਕਹਿੰਦੇ 3-4 ਮਹੀਨੇ ਹੋ ਗਏ ਆ, ਹਾਂਜੀ, ਰਿਸਪੌਂਸ ਕਿਵੇਂ ਆ ਜੀ? ਰਿਸਪੌਂਸ ਠੀਕ ਹੈ ਜੀ, ਆਪਣੇ ਪੰਜਾਬੀਆਂ ਦਾ ਪਿਆਰ ਮਿਲਦਾ ਪਿਆ ਪੂਰਾ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਦੇਖੋ ਰਿਸਪੌਂਸ ਬਹੁਤ ਵਧੀਆ। ਮੈਂ ਪਹਿਲਾਂ ਆ ਕੇ ਦੇਖਿਆ ਸੀ, ਪੈਕਿੰਗ ਪਹਿਲਾਂ ਜਾ ਰਹੀ ਸੀ, ਹੁਣ ਇੱਧਰ ਸਾਰੇ ਆ ਰਹੇ ਆ। ਤੇ ਤੁਹਾਨੂੰ ਦੇਖ ਕੇ ਬੜੀ ਖੁਸ਼ੀ ਹੋਈ ਆ? ਦੇਖੋ ਜੀ, ਜਿੱਦਾਂ ਆਪਾਂ ਜੋਬ ਜਦੋਂ ਤੁਸੀਂ ਕਰਦੇ ਸੀ, ਜਿਹੜਾ ਵੀ ਬੰਦਾ ਆਪਣੇ ਜੋ ਵੀ ਉਹਦੀ ਚਾਹਤ ਆ, ਜੋ ਇੱਛਾ ਹੈਗੀ ਆ, ਤੁਹਾਡਾ ਡ੍ਰੀਮ ਸੀ ਜਾਂ ਤੁਹਾਡਾ ਪੈਸ਼ਨ ਸੀਗਾ, ਤੁਸੀਂ ਉਧਰ ਨੂੰ ਪੈਰ ਪੁੱਟਿਆ ਤੇ ਚੰਗਾ ਲੱਗਦਾ ਆ। ਬਿਲਕੁਲ ਜੀ, ਜੇ ਹੁਣ ਜਿਵੇਂ ਜੋਬ ਵੀ ਕੀਤੀ ਆ ਤੇ ਇੱਧਰ ਤੁਹਾਡਾ ਇਹ ਤਾਂ ਪੈਸ਼ਨ ਸੀਗਾ, ਤੇ ਇੱਧਰ ਵਧੀਆ ਫੀਲ ਹੁੰਦਾ ਜੀ? ਬਹੁਤ ਵਧੀਆ ਸੈਟੀਸਫੈਕਸ਼ਨ ਹੈ ਜੀ, ਬਹੁਤ ਸੈਟੀਸਫੈਕਸ਼ਨ ਹੈ ਜੀ। ਆਪਣੀ ਲਾਈਫ ਨੂੰ ਥੋੜਾ ਡਿਵੈਲਪ ਕਰਨ ਨੂੰ ਵੀ ਮੌਕਾ ਮਿਲਿਆ। ਜੀ ਜੀ ਜੀ, ਜੋ ਅਸੀਂ ਕਰਨਾ ਚਾਹੁੰਦੇ ਆ ਉਹ ਅਸੀਂ ਕਰ ਸਕਦੇ ਹਾਂ। ਬਿਲਕੁਲ ਜੀ, ਬਿਲਕੁਲ, ਕਿਆ ਬਾਤ ਹੈ। ਦੇਖੋ ਜੀ, ਬਹੁਤ ਵਧੀਆ ਇਹਨਾਂ ਦਾ ਸੈਟਅਪ ਹੈਗਾ ਆ, ਔਰ ਸਾਰੇ ਪਿੱਛੇ ਖਾਣਾ ਵੀ ਖਾ ਰਹੇ ਆ ਜੀ। ਤੇ ਇੱਧਰ ਆ ਗਏ ਜੀ ਵੈਜ ਥਾਲੀ, ਰਾਜਮਾਂ ਆ ਗਏ ਆ ਜੀ, ਤੇ ਨਾਲ ਆ ਗਏ ਸੁੱਕੀ ਸਬਜ਼ੀ ਦੀ ਅੱਜ ਹੈਗੀ ਆ, ਆਲੂ, ਗੋਭੀ, ਬੀਨ, ਸਾਰੀ ਮਿਕਸ ਸਬਜ਼ੀ ਹੈਗੀ ਆ ਜੀ। ਇਹ ਭਾਜੀ ਥਾਲੀ ਕਿੰਨੇ ਦੀ ਹੈ ਜੀ? ਦੋ ਸਬਜ਼ੀਆਂ ਦੇ ਨਾਲ 100 ਦੀ। 100 ਦੀ, ਤੇ ਕਿੰਨੀ ਰੋਟੀ ਕਿੰਨੀ ਹੋਊਗੀ ਜੀ? 4 ਚਪਾਤੀ ਹੁੰਦੀ, 4 ਰੋਟੀਆਂ ਦੇ ਨਾਲ 100 ਰੁਪਏ ਦੀ ਥਾਲੀ ਹੈ ਜੀ, ਕਿਆ ਬਾਤ ਹੈ। ਔਰ ਰੌਣਕ ਤੁਸੀਂ ਦੇਖ ਸਕਦੇ ਹਾਂ ਦੋਸਤੋ, ਇੱਧਰ ਨੌਜਵਾਨ ਆਪਣੇ ਨਾਲ ਜੁੜੇ ਆ ਔਰ ਪ੍ਰਸ਼ਾਦਾ ਛਕਣ ਤੋਂ ਬਾਅਦ ਫ੍ਰੀ ਹੋ ਕੇ ਗੱਲ ਕਰ ਰਹੇ ਆ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਦਰਸ਼ਕਾਂ ਨੂੰ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਨੂਰ ਸਿੰਘ। ਠੀਕ ਹੈ ਜੀ, ਮੈਂ PAU ਦਾ ਸਟੂਡੈਂਟ ਆ। ਠੀਕ ਹੈ ਜੀ, ਮੈਂ ਆਪਦੇ ਯਾਰਾਂ ਦੋਸਤਾਂ ਨਾਲ ਆਇਆ। ਠੀਕ ਹੈ ਜੀ, ਅਸੀਂ 15-20 ਜਾਣੇ ਇੱਥੇ ਰੋਜ਼ ਆਉਣੇ ਆ। ਅੱਛਾ, ਤੁਸੀਂ ਡੇਲੀ ਆਉਂਦੇ ਹੋ? ਅਸੀਂ ਡੇਲੀ ਆਉਣੇ ਆ। ਰੋਜ਼ ਆਉਂਦੇ ਹੋ? ਠੀਕ ਹੈ ਜੀ, ਇਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਆ, ਦੇਖੋ ਹਜੇ ਵੀ ਮੁੰਡੇ ਖਾਂਦੇ ਕਰਦੇ ਆ। ਠੀਕ ਹੈ ਜੀ, ਇਹ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਬਾਈ ਜੀ ਦਾ ਬਣਾਇਆ ਹੋਇਆ ਖਾਣਾ ਜੀ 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 ਇੰਨਾ ਕਿ ਚੰਗਾ ਲੱਗਦਾ। ਠੀਕ ਹੈ ਜੀ, ਵੀ ਬੰਦਾ ਸੋਚ ਵੀ ਨਹੀਂ ਸਕਦਾ। ਜੀ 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 ਜੀ, ਕਹਿੰਦੇ ਹੁੰਦੇ ਆ ਜਾਂ ਰਾਹ ਪੈ ਜਾਣੀ ਜਾਂ ਵਾਹ ਪੈ ਜਾਣੀ। ਕੀ ਬਾਤ ਹੈ ਜੀ, ਬਿਲਕੁਲ, ਅਸੀਂ ਵਾਹ ਪੈ ਕੇ ਜਾਣੇ ਆ। ਤੁਸੀਂ ਵਾਹ ਪੈ ਕੇ ਜਾਣੇ ਆ ਵੀ ਇਹ ਰਾਹ ਬਹੁਤ ਵਧੀਆ। ਬਿਲਕੁਲ ਜੀ, ਤੇ ਮੇਰੀ ਜੇ ਮੰਨੋ ਜੀ, ਜੀ ਜੀ, PAU ਦੇ ਜਿੰਨੇ ਸਟੂਡੈਂਟ ਆ ਜਾਂ ਨੇੜੇ ਦੇ ਜਿੰਨੇ ਵੀ ਬੰਦੇ ਆ ਸਕਦੇ, ਵੱਧ ਤੋਂ ਵੱਧ ਆਓ। ਜ਼ਰੂਰ ਜੀ, ਤੁਸੀਂ ਆਓਗੇ ਤੇ ਪਛਤਾਓਗੇ ਨਹੀਂ। ਜੀ ਜੀ ਜੀ, ਦੇਖੋ ਜੀ, ਇਹ ਖੇਤੀਬਾੜੀ ਦੇ ਵਿਦਿਆਰਥੀ ਆ, ਔਰ ਜੇ ਇਹਨਾਂ ਨੇ ਓਕੇ ਕਰ ਦਿੱਤਾ, ਇਹਨਾਂ ਨੇ ਸਹੀ ਟਿਕ ਮਾਰ ਕਰ ਦਿੱਤਾ ਹੈ, ਤੇ ਕਿਆ ਬਾਤ ਹੈ। ਬਿਲਕੁਲ ਬਿਲਕੁਲ, ਤੇ ਥੈਂਕ ਯੂ ਵੀਰੇ, ਤੁਸੀਂ ਟਾਈਮ ਦਿੱਤਾ ਜੀ। ਬਹੁਤ ਕੁਆਲਿਟੀ ਫੂਡ ਹੈ, ਬਹੁਤ ਵਧੀਆ ਫੂਡ ਹੈ। ਠੀਕ ਹੈ ਜੀ, ਬਹੁਤ ਵਧੀਆ ਰੇਟ ਆ। ਠੀਕ ਹੈ ਜੀ, ਠੀਕ ਹੈ। ਦੇਖੋ ਜੀ, ਨੌਜਵਾਨਾਂ ਤੋਂ ਇਹੋ ਜਿਹਾ ਰਿਵਿਊ ਸੁਣ ਕੇ ਬੜਾ ਵਧੀਆ ਲੱਗਦਾ ਹੈ। ਬਸ ਆਏ ਆ ਵੀ ਹੁਣ ਹੱਡਿਆ ਨਹੀਂ ਜਾਣਾ ਇੱਥੋਂ। ਠੀਕ ਹੈ ਜੀ, ਠੀਕ ਠੀਕ, ਆਉਂਦੇ ਰਹਾਂਗੇ, ਬਾਰ ਬਾਰ ਆਉਂਦੇ ਰਹਾਂਗੇ। ਠੀਕ ਹੈ ਜੀ, ਕੁਆਲਿਟੀ ਫੂਡ, ਬਿਲਕੁਲ ਬਾਈ, ਬਿਲਕੁਲ, ਕੁਆਲਿਟੀ ਫੂਡ ਤੇ ਕੁਆਂਟਿਟੀ ਫੂਡ ਦੋਨੇ ਬਹੁਤ ਵਧੀਆ, ਰੇਟ ਬਹੁਤ ਵਧੀਆ। ਓਕੇ ਬਾਈ ਜੀ, ਥੈਂਕ ਯੂ, ਓਕੇ ਜੀ, ਠੀਕ ਹੈ ਬਾਈ। ਤਾਂ ਦੋਸਤੋ, ਲਗਾਤਾਰ ਦੇਖੋ ਜੀ ਪਲੇਟਾਂ ਲੱਗੀ ਜਾਂਦੀਆਂ, ਔਰ ਭਾਜੀ ਲਗਭਗ 1 ਵਜੇ ਤੋਂ ਪਹਿਲਾਂ ਹੀ ਵਿਹਲੇ ਹੋ ਗਏ ਲਗਭਗ ਜੀ, ਸਾਰਾ ਖਾਣਾ ਜਿਹੜਾ ਹੈਗਾ ਆ ਵੱਧ ਗਿਆ। ਤੇ ਵੀਰ ਜੀ, ਬਹੁਤ ਖੁਸ਼ੀ ਮਿਲੀ ਕਿ ਦੇਖੋ ਜੀ ਨਾਲ ਦੀ ਨਾਲ ਹੀ ਖਾਣਾ ਲੱਗੀ ਜਾਂਦਾ ਆ। ਹਾਂਜੀ ਹਾਂਜੀ, ਤੇ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ। ਸਾਨੂੰ ਐਡਰੈਸ ਦੱਸਿਓ ਇੱਥੇ ਜੀ ਕੀ ਹੈਗਾ ਜੀ? ਭਾਜੀ, ਇਹ ਲੋਧੀ ਕਲੱਬ ਰੋਡ ਤੇ ਹੈਗਾ ਜੀ, ਆਪਣਾ ਓਮਕਾਰ ਫੂਡ ਦੇ ਨਾਂ ਤੋਂ। ਠੀਕ ਹੈ ਜੀ, ਆਪਣਾ ਜਦੋਂ ਫਿਰੋਜ਼ਪੁਰ ਰੋਡ ਤੇ ਤੁਸੀਂ ਆਉਂਦੇ ਤਾਂ ਤੁਹਾਡੀ ਰਾਈਟ ਸਾਈਡ ਤੇ ਆਊਗਾ। ਠੀਕ ਹੈ ਜੀ ਦੋਸਤੋ, ਇਹ ਦੇਖੋ ਜੀ ਫਿਰੋਜ਼ਪੁਰ ਰੋਡ ਤੋਂ ਜਦੋਂ ਲੋਧੀ ਕਲੱਬ ਰੋਡ ਨੂੰ ਮੁੜਦੇ ਆ, ਤੇ ਪਹਿਲੇ ਕੁਛ
ਫੂਡ ਕਾਰਟਸ ਦੇ ਵਿੱਚ ਹੀ ਭਾਜੀ ਦਾ ਇੱਥੇ ਹੈਗਾ ਓਂਕਾਰ ਫੂਡ ਦੇ, ਇੱਥੇ ਤੁਸੀਂ ਆਓ ਜਦੋਂ ਵੀ ਇੱਧਰ ਆਉਂਦੇ ਹੋ, ਆਪਣੇ ਸਾਰੇ ਦੋਸਤਾਂ ਨੂੰ ਵੀਡੀਓ ਸ਼ੇਅਰ ਕਰ ਦਿਓ, ਬਿਲਕੁਲ ਦੇਸੀ ਫੂਡ ਪ੍ਰਮੋਟ ਕਰ ਰਹੇ ਨੇ, ਇੱਧਰ ਜ਼ਰੂਰ ਹੋ ਕੇ ਜਾਣਾ ਹੈ ਅਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੇ ਹਾਲੇ ਤੱਕ ਨਹੀਂ ਕੀਤਾ, ਬੈੱਲ ਵਾਲਾ ਸੱਚ ਦੱਬ ਦਿਓ ਤਾਂ ਕਿ ਤੁਹਾਨੂੰ ਵੀਡੀਓਜ਼ ਦੇ ਸੁਨੇਹੇ ਮਿਲਦੇ ਰਹਿਣ। ਥੈਂਕ ਯੂ, ਧੰਨਵਾਦ ਜੀ।